کرنا ہم سب پر فرض ہے. وہ آئے رہبر کی شکل میں ہمارے درمیان موجود ہے. ہم زمانے کے حسین کی تابع کرنا ہم سب پر فرض ہے. وہ سید آئے الحسینی سستانی کی شکل میں موجود ہے. ہم ایسے امام کے نائبین کا جو اطاعت کرنا ہم پر فرض کرنا ہے امام زمانے کی موجودگی میں ان کے احکامات ہمیں پہنچا رہا ہے. وہ ہیں ہمارے مجتہدین نظام. تو ہم سب پر فرض ہے یہ جو شعائر اللہ کا ہم نے تعظیم کر رہے ہیں یہ یہاں تک کس نے لے کے آیا؟ عالم دینوں نے لے کے آیا ہے جو دین کا جو احکامات کا جو پرچار کر رہے ہیں. ہم سب دیکھ نہیں رہے ہیں کہ سلطان کے دور میں مجتہدین نظام کو کتنے ظلم لائے گئے کہ ان کے امامہ کو کھول کر اس کی گردنوں میں زنجیر کی طرح بند کر وہ جو نا کمروں میں بند کر دیتے تھے. کتنے ظلم لائے کر دیتے ہیں. کیوں؟ کہ یہ انہوں نے حق کا پرچار کرتے ہیں, یہ حق دین کا یعنی تبدیل کرتے ہیں. ہم سب پر فرض ہے میرے جوانوں میرے بزرگوں صرف حسین کے ماتم کرنا فائدہ نہیں, صرف حسین کے صرف تبرکات یعنی بندوبست کرنا کافی نہیں ہوتا. جو امام حسین علیہ السلام خود ہمیں کیا فرما رہا ہے اس کو دیکھنا ضروری ہے. فرماتے ہیں کہ اے لوگوں اگر تمہارے درمیان میں کوئی دو گروہ ایسے آئیں گے, ایک مظلوم کی شکل میں نظر آئے گا ایک ظالم کی شکل میں نظر آئے گا, تو اس وقت تم سب پر فرض ہے کہ ظالم کی مخالفت کرو. یہ کوئی ہے آج کل ہمارے دور میں اگر کوئی حکومت میں آنے والے کہیں گے کہ نماز نہیں ہے روزہ نہیں ہے حج نہیں کرنا ہے یعنی انہوں نے جو بدعتیں جو انہوں نے رائج کرنا ہے ہم سب پر فرض ہے حسین بن کر ان کی مخالفت کرنا ہم سب پر فرض ہے. سمجھ آ رہے نا؟ تو آخر میں دعا کرنا چاہتا ہوں رب عزوجل بحق محمد وآل محمد کا صدقہ ہم سب کی اس قدیر عبادت کو درگاہ الٰہی میں قبول و منظور عطا فرمائے. خداوندہ بحق محمد وآل محمد کا صدقہ ہمارے ماؤں کو بہنوں کو حلائے عبادت کے ساتھ زندگی گزارنے کرنے کی توفیق عطا فرمائے. خداوندہ پاک پروردگار عالم بحق محمد وآل محمد کا صدقہ اسی گھر میں ایک مومنہ جو فوت ہوئے تھے ایک مہینہ پہلے میں نے فوت کر دیا ان کا بڑی ہے رب ذوالجلال جنت الفردوس میں ان کو جگہ عطا فرما. خداوندہ بحق محمد وآل محمد کا صدقہ ہمارے سنگت میں شرکت کرنے والے تمام جوانوں کے خون جو گردش کر رہے ہیں رب ذوالجلال آپ دیکھ رہے ہیں کہ ان کے ایمان آپ دیکھ رہے ہیں. رب ذوالجلال ان سب کی گریا گزاری اور ماتمداری آپ کی درگاہ میں قبول و منظور رہا. خداوندہ ہمارے بزرگان کو جو رب ذوالجلال کو صحت و سلامتی عطا فرما کر ان کو عبادت یعنی زیادہ سے زیادہ عبادت بجا لانے کی توفیق عطا فرما. خداوندہ ہماری ماؤں کو بہنوں کو کنٹے میں ہمیشہ زندگی گزارنے کی توفیق عطا فرما. خداوندہ بحق محمد وآل محمد ہمارے جوانوں کو نشہ جذبہ پر چلنے کی توفیق عطا فرما. ہمارے بزرگوں کو حبیب ابن مزاح کے نشہ قدم پر چلنے کی توفیق عطا فرما. نعرہ تکبیر اللہ اکبر نعرہ رسالت یا رسول اللہ نعرہ حیدری یا علی. بہت کام بہت کام ہے یہ دا احساس اسی کرنا ہے کسی بندے پر نہیں کرنا. برائے مہربانی اپنے روٹ کو بھی باہر رکھنا ہے اور جتھے آکھے ماتمیاں نوئے خان اگے گزارش ہے کیونکہ سارے بانیوں پورے محلے دی مجلس ہے کسی ایک فرد روایت دی نہیں تامن کر کے بعد موسم بھی خراب ہے مہربانی کر کے تعاون کرو تو بیٹھ کی کوئی نہیں ہوں تھوڑے سامنے زبان سید مظہر نقوی صاحب جڑے نے حلف عباس کرام جتنا زیادہ احساس پروگرام کا محنت ہوتا ہے ہو سکتا ہے شاید کسی کا کیونکہ تکلیفوں پریشانیاں مشکلات ختم کرتے ہیں حال کوشش کر رہی ہیں کچھ چونکہ موسم بھی کافی خرابی ہے اس وجہ تو کہ
ਸੰਗਤ ਦੇ ਨਾਲ ਬਜ਼ੁਰਗਾਂ ਹੋਣ ਉਹਨਾਂ ਦੇ ਬਰਾਏਬਾਨੀ ਕਈ ਮੌਕੇ ਮਾਤਮਾਰ ਜਲੂਸ ਨਾਲ ਲੈ ਕੇ ਆਪਣੇ ਮੰਦਰ ਦੇ ਜਦੋਂ ਪਹੁੰਚਣਾ ਕਿਉਂਕਿ ਰਾਤ ਤੱਕ ਸਾਡੇ ਕੋਲ ਸਾਰਾ ਸ਼ਡਿਊਲ ਰਾਤ ਤੱਕ ਅਸੀਂ ਸਬਕਾ ਹੁਸੈਨ ਬਾਬਾ ਸਾਹਿਬ ਦਾ ਇਸ ਇੱਜ਼ਤ ਦੇ ਨਾਲ ਇਸ ਜਲੂਸ ਦਾ ਮੰਦਰ ਸਰਵਾਲਾ ਜਮ੍ਹਾਂ ਕਰਨਾ ਸ਼ੁਰੂ ਕਰਦਾ ਔਰ ਦੁਆ ਇਸ ਨਾਜ਼ੁਕ ਦੌਰ ਹਰ ਅਜ਼ਾਦਾਰ ਹਰ ਮਾਤਮਾਰ ਦੇ ਮਾਲਕ ਸਦਕਾ ਮੌਲਾ ਕਹਿਣਾ ਹਰ ਅਜ਼ਾਦਾਰ
ਹਰ ਮਨੁ ਚਲੈ ਮਜਨੂ ਸਜਾਦੇ ਜਿੱਥੇ ਗੈਂਡੇ ਦੀ ਰਹੀਏ ਬਿਨਾ ਮਰੀ ਮਰੀ ਹਰ ਜੀਆਂ ਲੈ ਬੈਠੋ ਲਾ ਜਾਣੇ ਚੰਦ ਮੰਦ ਕਿਹੜੇ ਖਿਆਲ ਲੈ ਬੈਠੋ ਸਤਰਾਂ ਕਦਮਾਂ ਤੇ ਵੇਣ ਦੇਂਦੀ ਰਹੀ ਹੈ ਤਰੇ ਕਦਮਾਂ ਤੇ ਦੀਂ ਦੇਂਦੀ ਰਹੀ ਹੈ ਦੁਆ ਮੰਗੀ ਕਰਾਂ ਕਿ ਨੀਂਦ ਸਾਹਮਣੇ ਉਹਦੇ ਪਿਓ ਨਾ ਮਰ ਜਾਏ ਜੇ ਕੋਈ ਮਰੇ ਨਾ ਪਿਆਵੇ ਵੱਦ ਮਦਦ ਨਾ ਲਾ ਕੋਈ ਹੋਵੇ ਉਹ ਨਾ ਕਰਬਲਾ ਦੇ ਜੰਗਲਾਂ ਜਿਵੇਂ ਲਾਈਆਂ ਇਹ ਟਾਈਮ ਆਈਆਂ ਅੱਜ ਤਾਂ ਸਾਰੇ ਮਰ ਗਏ ਦਰਿਆ ਫੁਰਾ ਦੀ ਰਵਾਨਗੀ ਸ਼ਰਮ ਤੋਂ ਰੁਕੀਆਂ ਘੋੜਿਆਂ ਤੋਂ ਦੀ ਨਾ ਲੈ ਗਈਆਂ ਨਿਲ ਜ਼ਮੀਨ ਚੋਂ ਲੈ ਗਏ ਕਲੀਆਂ ਲੈ ਗਈਆਂ ਨਲੀ ਦੀਆਂ ਧੀਆਂ ਉਹਨਾਂ ਕਰਬਲਾ ਦੇ ਜੰਗਲਾਂ ਚਲੀ ਦੀਦੀ ਫਿਰਾ ਦੀ ਯਤੀਮ ਇਕੱਠੇ ਕੀਤੇ ਮਜ਼ਬ ਦੋ ਮੂੰਹ ਕਰ ਜਾਦੀਆਂ ਏ ਬਾਬਾ ਅਲੀ ਦੀ ਲੁੱਟੀ ਗਈ ਬਾਬਾ ਅਲੀ ਮੇਰੇ ਫਿਰਾ ਮਰ ਗਏ ਮਹਿਮਾਨ ਮਰ ਗਏ ਫੁੱਟ ਮਰ ਗਏ ਬਾਬੇ ਨੂੰ ਅਕਲੇ ਅਦਰਾਤਾ ਕਰਬਲਾ ਦੇ ਜੰਗਲ ਸ਼ਾਮੇ ਗਰੀਬਾਂ ਦੀ ਰਾਤ ਅਲੀ ਬਾਦਸ਼ਾਹ ਦੀਦੀ ਡਿੱਟਾ ਦੀ ਉਹਨਾਂ ਕਰਬਲਾ ਦੇ ਜੰਗਲਾਂ ਚ ਘੋੜੇ ਸਵਾਰ ਘੋੜਾ ਵਜਾਈ ਜਾਂਦਾ ਜੰਗ ਸੋਹਣੇ ਦਾੜੀ ਆਏ ਸੋਹਣਾ ਲਿਬਾਸ ਘੋੜੇ ਦੇ ਸੁਮਾ ਨਾਲ ਕਰਬਲਾ ਦੀਆਂ ਧੂੜਾਂ ਉੱਡਦੀਆਂ ਦੀਆਂ ਅਲੀ ਦੀਦੀ ਸਮਝਿਆ ਅਦਰਾਤ ਵੇਲੇ ਲੁੱਟਣ ਵਾਲੀਆਂ ਫੌਜਾਂ ਆ ਗਈਆਂ ਅਲੀ ਬਾਦਸ਼ਾਹ ਦੀ ਜੰਗਲਾਂ ਡਰ ਗਈ ਹੈ ਘਬਰਾ ਗਈ ਹੈ ਅਕਲ ਮਾਰ ਕਿਆ ਦੀਏ ਘੋੜੇ ਸਵਾਰ ਰੁਕ ਜਾ ਤੈਨ ਪਤਾ ਨਹੀਂ ਮੈਂ ਗੰਦੀ ਲੁੱਟੀ ਤੈਨ ਪਤਾ ਨਹੀਂ ਮੇਰੀ ਸਕੀਨਾ ਦੇ ਤੁਰ ਲਹਿ ਗਏ ਤੈਨੂੰ ਪਤਾ ਨਹੀਂ ਮੇਰੇ ਫਿਰਾ ਮਰ ਗਏ ਘੋੜੇ ਸਵਾਰ ਨੇ ਰੁਕਾ ਅਲੀ ਬਾਦਸ਼ਾਹ ਦੀ ਉਹ ਮਾਰਾ ਫਿਰਾ ਵਤੇ ਪੁੱਤਰਾਂ ਦੇ ਮਕਤਲ ਦਮੋ ਕਰ ਗਿਆ ਸੀ ਹੈ ਅਕਬਰ ਜਾਗ ਲੁੱਟਣ ਵਾਲੀਆਂ ਫੌਜਾਂ ਆ ਗਈਆਂ ਤੇ ਮੈਂ ਲੈਣਾ ਬਾ ਅਕਬਰ ਦੇ ਲਾਸ਼ ਕਰਬਲਾ ਦੀ ਜ਼ਮੀਨ ਤੇ ਤਰਸੀਏ ਜਵਾਬ ਕੋਈ ਨਹੀਂ ਮਿਲਦਾ ਅਲੀ ਬਾਦਸ਼ਾਹ ਦੀ ਪਦ ਕਲਮਾਰ ਗਿਆ ਦੀ ਕਾਸਿਮਾ ਮਾਤੇ ਔਖੀ ਬਣ ਗਈ ਹੈ ਕਾਸਮ ਦੇ ਲਾਜ ਟੁਕੜੇ ਤਰਫੇ ਜਵਾਬ ਨਹੀਂ ਮਿਲਦਾ ਮਾਤਮਦਾਰ ਵਾਲੀ ਬਾਦਸ਼ਾਹ ਦੀ ਡਰ ਗਈ ਹੈ ਵਦ ਅਲੀ ਬਾਦਸ਼ਾਹ ਦੀ ਕੋ ਮਾੜਾ ਫਿਰਾ ਅਬਾਸ ਤੇ ਅਕਲ ਮਾਰ ਗਿਆ ਦੀ ਘੋੜੇ ਸਵਾਰ ਰੁਕ ਜਾ ਤੈਨੂੰ ਪਤਾ ਨਹੀਂ ਮੈਂ ਗਾਜ਼ੀ ਦੀ ਅੱਬਾਸ ਦਾ ਨਾਂ ਚਾਇਆ ਹੈ ਘੋੜੇ ਸਵਾਰ ਵਤੇ ਨਹੀਂ ਰੁਕਣਾ ਬੀਬੀ ਡਰ ਗਈ ਹੈ ਘਬਰਾ ਗਈ ਹੈ ਬੇਬੀ ਆਦੀ ਹੈ ਘੋੜੇ ਸਵਾਰ ਰੁਕ ਜਾ ਕੇ ਪਤਾ ਨਹੀਂ ਮੈਂ ਨਜ਼ਫ ਜਵਾਨੀ ਅਲੀ ਦੀ ਧੀਆਂ ਮਾਤਮ ਅਲੀ ਦਾ ਨਾਂ ਚਾਇਆ ਘੋੜੇ ਸਵਾਰ ਅਦਰਾ ਦਾ ਵੇਲਾ ਰੁਕ ਗਿਆ ਹੈ ਘੋੜੇ ਸਵਾਰ ਆਂਦਾ ਬੀਬੀ ਵੱਧ ਦਰਾ ਕਹਿੰਦੀ ਧੀਆਂ ਬੀਬੀ ਆਦੀ ਮੈਂ ਅਲੀ ਦੀ ਧੀਆਂ ਮੈਂ ਫਾਤੇ ਖੈਬਰ ਦੀ ਧੀਆਂ ਮੈਂ ਨਜ਼ਫ ਦੇ ਵਾਲੀ ਦੀ ਧੀ ਸਦਾ ਰਬੇਲਾਵਾ ਦਾ ਨਾਂ ਚਾਇਆ ਘੋੜੇ ਸਵਾਰ ਤੇ ਆਏ ਜਨਾ ਬੀਬੀ ਆਖਿਆ ਮੈਂ ਅਲਮਾ ਵਾਲੇ ਗਾਜ਼ੀ ਦੀ ਭੇੜਾ ਘੋੜੇ ਸਵਾਰ ਦਾ ਮਾਮਾ ਜਾਣ ਗਏ ਮੱਥਾ ਕੋਚ ਜਲਗਾਏ ਅਕਲ ਮਾਰ ਗਿਆ ਦਾ ਬੀਬੀ ਸੁਣਿਆ ਮੈਂ ਤੇਰਾ ਬਾਬਾ ਅਲੀ ਅਕਬਰ ਦੀ ਮਾਂ ਸਾਹਮਣੇ ਆ ਗਿਆ ਦੀਆਂ ਬਾਬਾ ਸਭ ਤੋਂ ਪਹਿਲੇ ਮੈਂ ਲੁੱਟੀ ਗਈਆਂ ਦੇ ਨਾ ਘਬਰਾ ਮੈਂ ਤੇਰੇ ਦਿਲਾਂ ਦੀ ਯਤੀਮ ਦੀ ਮਾਂ ਦੀ ਮੇਰੇ ਦੇ ਕਰਬਲਾ ਟੁਕੜੇ ਹੋਏ ਅਲੀਆ ਦੇ ਮੈਂ ਤੇਰੀ ਦਿਲਾਂ ਦੀ ਨਿੱਕੀ ਔਲਾਦ ਅਲੀਆ ਜੀਆਂ ਵੀ ਮਿਲੀਆਂ ਨੂੰਆਂ ਮਿਲੀਆਂ ਇਹ ਵੀ ਅਲੀ ਦੀ ਨੂੰ ਹੈ ਜਦਾਂ ਸਾਹਮਣੇ ਆਈ ਹੈ ਮੇਰੇ ਮੌਲਾ ਅਲੀ ਜਿਹੜੇ ਬਹਾਦਰ ਹਨ ਕਦਾ ਜ਼ਮੀਨ ਤੇ ਬਾਂਧੇ ਕਦਾ ਉੱਠਦੇ ਇਹ ਕਿਹੜੀ ਬੀਬੀ ਆਈ ਅਲੀ ਅਸਗਰ ਦੀ ਮਾਂ ਅਲੀ ਅਸਗਰ ਦੇ ਚੋਲੇ ਜਾ ਕੇ ਸਾਹਮਣੇ ਆਈ ਹੈ ਅਲੀ ਅਲੀ ਮੇਰਾ ਮਾਂ ਮੇਰਾ ਬੋਲੀ ਨਹੀਂ ਬੋਲ ਸਕਦਾ ਜੀਆਂ ਵੀ ਮਿਲੀਆਂ ਨੂੰ ਮਿਲੀਆਂ
ਯਤੀਮਾਂ ਦਾ ਨੰਬਰ ਆਇਆ ਹੈ ਸਾਰੇ ਯਤੀਮ ਅਲੀ ਦੇ ਘਰ ਜੋ ਪਾਵਾ ਪਾ ਕੇ ਰੋਂਦੇ ਘਰ ਅਲੀ ਯਾ ਦਿਲ ਲੈ ਨਾ ਬਕੜਾ ਸਾਰੇ ਆਏ ਸਕੀਨਾ ਗਿਲ ਗਈ ਹੈ ਅਖੋ ਮੇ ਸਾਰੇ ਆਏ ਸਕੀਨਾ ਗਿਲ ਗਈ ਹੈ ਉਸ ਵੇਲੇ ਮਾਤਮ ਦਾ ਰੋਜ਼ਾ ਦਰ ਅਲੀ ਦੇ ਦੀਆ ਦੀਰ ਬਾਬਾ ਸਾਹਮਣੇ ਵੇਖ ਬਾਬੇ ਦੀ ਲਾਜ ਤੇ ਰੋਂਦੀ ਪਈ ਹੈ ਅਲੀ ਯਾ ਦਿਲ ਸਕੀਨਾ ਹੋਰਿਆ ਦਾਦਾ ਮਿਲਣਾ ਏ ਚਾਰ ਸਾਲ ਦੀ ਮਾਸੂਮਾ ਨਿਕਲ ਗਿਆ ਜੋੜ ਕਰ ਬਲਾ ਦੇ ਸਰਾਮਸ ਆਦਿਆ ਦਾਦਾ ਦੁਨੀਆ ਦਾ ਵੀਰ ਕਰ ਬਲਾ ਦੇ ਗਰੀਬ ਦੀਦੀ ਦਾ ਸਲਾਮ ਹੋਵੀ ਜਦਾ ਕਿਆ ਕਰ ਬਲਾ ਦੇ ਗਰੀਬ ਦੀਦੀ ਦਾ ਸਲਾਮ ਹੋਵੀ ਅਰਿਆ ਦੇ ਸਕੀਨਾ ਨਾਰਾਜ਼ ਮੇਰੇ ਨੇੜੇ ਤੇ ਆਓ ਸਕੀਨਾ ਬਾਜ ਪਈ ਹੈ ਦਾਦੇ ਦੇ ਗਲ ਚ ਪਾਈ ਪਾਈਆਂ ਪਹਿਲਾਂ ਗਿਆ ਗਲ ਗਿਆ ਦੀ ਹੈ ਦਾਦਾ ਉਸ ਵੇਲੇ ਆਇਆ ਜਦੋਂ ਮੇਰਾ ਬਾਬਾ ਮਾਰਾ ਗਿਆ ਦਾਦਾ ਉਹ ਵੇਲੇ ਆਇਆ ਜਦਾ ਮੇਰਾ ਚਾਚਾ ਗਾਦੀ ਮਾਰਾ ਗਿਆ ਦਾਦਾ ਉਹ ਵੇਲੇ ਆਇਆ ਜਦਾ ਮੇਰੀਆਂ ਫੁੱਫੀਆਂ ਦੇ ਮਾਣ ਮੁੱਕ ਗਏ ਅਲੀ ਮੌਲਾ ਦੇ ਸਕੀਨਾ ਰੋਣਾ ਤੇਰਾ ਬਾਬਾ ਕੱਲਾ ਨਹੀਂ ਮਰਿੰਦਾ ਰੇ ਅਲੀ ਮੌਲਾ ਸਕੀਨਾ ਦੇ ਰੁਖਸਾਰ ਤੇ ਬੋਸਣ ਆਏ ਸਕੀਨਾ ਦੇ ਰੁਖਸਾਰਾਂ ਦੇ ਦਮਾਚਿਆਂ ਦੇ ਨਿਸ਼ਾਨ ਡਿੱਠੇ ਅਲੀ ਆ ਦੇ ਸਕੀਨਾ ਇਹ ਦਸਾ ਤੇਰੇ ਰੁਖਸਾਰਾਂ ਦੇ ਨਾਮ ਕਹਿੰਦੇ ਮਾਤਮ ਦਾ ਰੋ ਚਾਰ ਸਾਲ ਦੀ ਮਾਸੂਮਾ ਦਾਦੇ ਦੇ ਗਲ ਜੋ ਪਾਵਾ ਕੜੀਆਂ ਨੂੰ ਚਰ ਕਦਮ ਪਿੱਛੇ ਹੱਟੀ ਆਦੀ ਦਾਦਾ ਦੁੱਖ ਵਰਚ ਨਾ ਭੁੰਸਾ ਅਲੀ ਆ ਦਿਨ ਸਕੀਨਾ ਦੇ ਨਲਾ ਜਲਦੀ ਜਸਾ ਹੁਣ ਸਕੀਨਾ ਉਚਾਰਨੀ ਦੇ ਆ ਗਿਆ ਦੇ ਦਾਦਾ ਅਲੀ ਅਕਬਰ ਦੀ ਜਾਗੀਰ ਦੇ ਵਿੱਚ ਮੈਨੂੰ ਸ਼ਬਾਰ ਤਮਾਚੇ ਮਾਰੇ ਮੈਂ ਪਿਓ ਦੀ ਰਾ ਚੋਨੋ ਹੱਥ ਲਾਇਆ ਮੈਂ ਦੇ ਜ਼ਖਮੀ ਥੇ ਰੁਖਸਾਰੇ ਬਸ ਮਾਤਮ ਦਾ ਆਖਰੀ ਸਤਰ ਗਾਜ਼ੀ ਸ਼ਹਿਨਸ਼ਾਹ ਦੀ ਸ਼ਬੀ ਬਰਾਮਦ ਆਉਣੀ ਹੈ ਚੰਦਾ ਗਾਜ਼ੀ ਮਾਰਾ ਗਿਆ ਦੀਗਰ ਵੇਲੇ ਅਲੀ ਬਾਦਸ਼ਾਹ ਦੀ ਦੀਵੀ ਉਸ ਵੇਲੇ ਅੰਮਾ ਫਿਲਜ਼ਾ ਦਾ ਸਹਾਰਾ ਗਿਣ ਕੇ ਉੱਠੀ ਆਈ ਅਜੀ ਅੰਮਾ ਫਿਲਜ਼ਾ ਆ ਮੈਨੂੰ ਖੈਮਾ ਦੇ ਦਰ ਤੇ ਲੈ ਜਾ ਗਾਜ਼ੀ ਨਾਲ ਗੱਲ ਕਰਦਾ ਚਾਹਦਿਆ ਅਲੀ ਬਾਦਸ਼ਾਹ ਦੀ ਝੜਦੀ ਝੜਦੀ ਆਵਾਜ਼ ਮੇਰਾ ਦਿਲ ਆਜ ਤੇ ਰਹੀਏ ਆਦੀ ਗਾਜ਼ੀ ਬਾਦਾ ਯਾਦਗਾਰ ਤੂੰ ਆਖਾ ਜਦਾ ਹੁਸੈਨ ਨੂੰ ਫਿਰਾ ਸੜੇ ਸਾ ਤੈਨੂੰ ਬੈਣ ਸੜਦਾ ਹੁਸੈਨ ਨੂੰ ਨਾ ਦਫਾ ਫਿਰਾ ਸੰਡੇ ਮੈਨੂੰ ਇੱਕ ਦਫਾ ਬੈਣ ਸਾੜ ਮਾਤਮ ਦਾ ਰੋ ਗਾਜ਼ੀ ਮੌਲਾ ਦੇ ਮੂੰਹ ਇੱਕ ਦਫਾ ਨਿਕਲਾ ਆਈਏ ਮੈਂ ਸ਼ਾਮ ਦੀ ਕੈਦੜ ਬੈਣ ਮੈਨੇ ਬਾਜ਼ਾਰਾਂ ਚ ਵੰਜਣ ਵਾਲੀ ਭੈਣ ਮਾਤਮ ਦਾ ਰੋ ਅਲੀ ਦੀ ਦੀਨ ਫਿਰਾ ਬਾਲ ਦੀ ਲਾਜ ਤੇ ਜਣੀਏ ਉੱਚਾ ਰੁਣੀਏ ਤੇ ਰੋ ਰੋ ਗਿਆ ਦੀ ਬੈਠੀਏ ਬੈਣੀ ਦਾ ਮਾਰ ਸਲਾਮਤ ਹਵੇ ਆ ਮਿੰਨਾ ਤਮਸ਼ੀ ਰਤ ਲਾਈ ਵਨ ਕਿਹੜੀ ਮਿੰਨਤ ਕਾਲੋ ਮਿਲਣੇ ਨਜ਼ੇਵਾਰ ਆਇਓ ਕੈਦੀਆਂ ਵਾਲੇ ਵਾ ਜਿਵੇਂ ਪਾਵਣੇ ਨਾ ਸਮਝਾਈਵਾਨ ਅਰੀ ਜਿਦੀਆ ਦੀ ਅੱਬਾਸ ਤੇਰੇ ਤੋਂ ਬਗੈਰ ਬੇਪਲੜਿਆ ਉੱਠਾ ਦੇ ਜੜਸਾ ਜਿਹੜੇ ਮੁਕਾਲਿਓ ਤੇਰੇ ਤੋਂ ਬਗੈਰ ਬੁਲਾਣਾ ਜੋ ਪੱਥਰ ਹਲਦਾ ਕਾਦੀ ਇਹ ਗੱਲ ਦਾ ਜਵਾਬ ਦੇ ਜਾ ਕਿ ਮੈਂ ਬੋਲਣਾ ਹੈ ਨਾ ਤੇ ਬਾਤੀ ਕਰੀ ਬਿਮਾਰੀ ਹਰ ਵੇਲੇ ਰੋਵੇ ਦਰਦਾ ਦਿਮਾਰੀ ਅਕਬਰ ਨਾ ਬੱਲਿਆ ਤੇ ਵੱਧ ਗਈ ਬਿਮਾਰੀ ਹਰ ਵੇਲੇ ਰੋਵੇ ਦਰਦਾ ਦਿਮਾਰੀ ਅਕਬਰ ਨਾ ਬੱਲਿਆ ਤੇ ਵੱਧ ਗਈ ਬਿਮਾਰੀ ਹਰ ਵੇਲੇ ਰੋਵੇ ਦਰਦਾ ਦਿਮਾਰੀ ਅਕਬਰ ਸਾਪੜਿਆ ਵੱਧ ਗਈ ਬਿਮਾਰੀ ਹਰ ਵੇਲੇ ਰੋਵੇ ਦਰਦਾ ਦਿਮਾਰੀ ਅਕਬਰ ਨਾ ਬੱਲਿਆ ਤੇ ਵੱਧ ਗਈ ਬਿਮਾਰੀ ਮਿੱਟੀਆਂ ਤੇ ਸਮ ਕੇ ਸੀ ਜ਼ਿੰਦਗੀ ਗੁਜ਼ਾਰੀ
اکبر نا ولیا تے وات گئی بیماری مٹیاں تے سم کے سی زندگی گزاری اکبر نا ولیا تے وات گئی دردان بیماری اکبر نا ولیا تے وات گئی بیماری گزاری اکبر نا ولیا تے وات گئی بیماری مٹیاں تے سم کے سی زندگی گزاری اکبر نا ولیا تے وات گئی بیماری ہر ویلے روے دردان بیماری اکبر نا ولیا تے وات گئی بیماری سم کے زندگی گزاری اکبر نا ولیا تے وات گئی بیماری مٹیاں تے سم کے زندگی گزاری اکبر نا ولیا تے وات گئی بیماری روے درد بیماری محمد اللهم صل على محمد وعلى محمد يا حسين يا حسين يا حسين بسم الله يا حسين छतरी कोनी يا حسين يا حسين يا حسين सारे टूट गए Thank you.
La ilaha illallah, la ilaha
ilaha illallah la ilaha illallah hum sada de la ilaha illallah la ilaha illallah ilaha illallah la ilaha illallah ilaha illallah la ilaha illallah Ya Allah.
ਮੇਰਾ ਕੁਝ ਨਹੀਂ ਬਚਿਆ ਕਰਬਲਾ ਆਜੋ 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 ਆਨਾ ਨਾ ਵੇਖ ਮ
مدینے چھوڑ پتر جوان دسینے میں پل پر چیتا چکن لگا کنکارے گے سارے انبیاء لا الہ الا اللہ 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 آجو بسم اللہ لا الہ الا اللہ لا الہ الا اللہ Yeah.
La ilaha illallah, la ilaha illallah.
Yeah.